जी अमरीका च रहने वाले मेरे देसी भैन भरावों नूं अस्सलाम वालेकुम। अज मैं तुहाडे नाल एक तजिया छोटा जिहा पेश करांगा वाइल लिविंग हेयर लॉन्ग लॉन्ग टाइम के कुछ रीज़न ने जिहड़ा मैं समझना वा मे बी एम रोंग के उहदी वजह नाल असी बे लैक ऑफ जिहड़ी साडे च यूनिटी होनी चाहीदी उह यूनिटी नहीं हैगी जिहदी वजह नाल साडे जिथे एक मेला हुंदा सी लाइक इन ब्रुकलिन यूजली एक ब्रुकलिन कोनी आइलैंड ते एक मेला हुंदा सी ते कुछ दोस्त उस मेले च चौधरी बरकरार नहीं रह सके उन्हां दे एक ब्लाक दूर ना दो इटां दी नवीं मस्जिद कायम कर ली है उन्होंने अपना मेला रख लिया जिहदे आप ही चेयरमैन सदर बन गए ने। ते इस तरह ही जदों न्यूयॉर्क दे विच पाकिस्तान डे परेड स्टार्ट हुई सी बहुत रश हुंदा सी पाकिस्तान तो भी पॉलिटिशियन आते सन इतों भी अपने कांग्रेसमैन सैनेटर जाते सन दुनिया देखने जाती सी बड़ा लॉट ऑफ फन हुंदा सी उन्हें तो हुण उहदे च भी लड़ाइया झगड़े ने चुदड़ाट है जे कोई मस्जिद है तो हर बंदा चौधरी बनना चाहता है उहदा प्रेजिडेंट बनना चाहता है उहदा कंट्रोल हासिल करना चाहता है जिहड़ा नहीं बनता वह एक दूसरे ते केस कर देंदे ने ते या अपने ना नवी बेसमेंट च मस्जिद अपने ना $300 लगता है कारपोरेशन बनाने का नॉन एंड प्रॉफिट बना के ना तो वो अपने ना जड़े ना बन जाते हैं ये इनसाइड गल्लां ने हो सकता है जिहड़े इत्थे कम्यूनिटी रहिंदी पई है उन्हें चीज़ों को पसंद ना करे पर जड़े ना सच्ची गलबात करनी चाहिए है तो जिन्हों अपने ना सामने रखते हुए असी चीज़ों को फिक्स करिए अगे बढ़ सकी। अच्छा दूसरी एक होर बड़ी वड्डी ऑब्जरवेशन है अपने ना जिहड़ी साडी कम्यूनिटी है ना ये पहलों तो अपने ना उन्हें मैं भी हाँ पहले 10 साल 15 साल असी इतने घर नहीं रहते लेंदे अपने ने कहते असा तो इतने रहने नहीं साडा मुल्क ही नहीं है असी तो इतने कमाई कर आए हैं तो चले जाना है। अच्छा वह 10-15 साल थोड़े कल्ले होंगे ने जो ही थोड़े बच्चे आते हैं ना तुम उदों तक थक गए होंगे अमरीका को जो बच्चे आते हैं ना हूँ बुढ़ी भी उतों अपने आई है तो उन्हें भी चिल करनी है वह कहते तू जाना तू जा असी नहीं जा रहे जो बच्चे पैदा हुए ना वह कहें साडा मुल्क ही असी पैदा हो जो तू जाना चाहना तू अपने मुल्क से चला जा तो 100 गंडा तो 100 जुत्ती कोई भी बंदा वापस नहीं जाता तो 15 साल के थोड़े वह लंघ गए तुम घर नहीं लिया उदों तो किराए के घर पर रहते सो तो फिर तुम घर लै लिया तो अपने ना उस तो बाद चक्कर च फस गए वो एक अनदर वीडियो ये तो फिल्म बननिया चाहिए ने इतने ड्रामे बनने चाहिए ने हकीकी ड्रामे बजाय पाकिस्तान च के अपने ना भाभी द्योर ना फस गई द्योर भाभी ना फस गया बुढ़ी वो नस गई बुढ़ी अपनी अमीर बादशाह को गई नौकरी करा उन्हें क्या ये मैं विह करना बाकियों की छुट्टी करा दा नफसा नफसी का आलम है आई बिलीव कि इस तरह का पाकिस्तान नहीं है ये सिर्फ अपनी रेटिंग वास्ते इस तरह दीज़ा बनाते हैं अपने ना चलो वो मैट फिर दूसरा है वे कि असी फिर सिटीजन हो जाने सिटीजन असी क्यों होंने कि असी जन पाकिस्तान जाइए ना तो असी जिहड़े जिहड़े फॉरन शहरी ने ना उन्होंने लाइन च लगीए फिर दूजे जिहड़े बंदे साइड ते खड़ोते ने पाकिस्तानी उन्होंने देखिए कि तुसी कम करो असी वाधा गया सिटीजन होने का की वजह है कि असी अपने हुण पहले भैन भरा बुलाई वो लीगल हो जाए है तो या असी यूरोप लंदन वगैरह चले जाइए तो सानू वीज़ा लैन की जरूरत नहीं हैगी क्यों सारी जिंदगी असी जलील होंदे रहे ना पाकिस्तानी पासपोर्ट के तो साड़ी यही बड़ी सक्सैस है। फिर इत्थे कम्यूनिटी ये बेचारी बड़ी कोशिश करती है कि तुसी अपने ना लोकल इलेक्शन ने उस पार्टीसपेट करो अपना वोट रजिस्टर कराओ वो नहीं कराएंगे वो कहेंगे सानू की फायदा इहदा है रहिंदे इत्थे ने सारा दिन जीओ यार भाई पाकिस्तान की पॉलिटिक्स देखते हैं जिहड़ी रेलेवेंट ही नहीं हैगी जिते तुसी रहिंदे हो तुसी उहनू देखो है तो इत्थों तुहानू स्टार्ट लैना चाहिए जिहड़ा लोकल इलेक्शन है लोकल इलेक्शन तो मुराद इत्थे जिहड़े स्कूल है ना उन्हें इलेक्शन होंगे ने चुनते हैं कि स्कूल असी किस तरह रन करना है तो वो अपने ना पार्टीसपेट नहीं करेंगे। मेरी वाइफ जी ना वो टीचर है इतने पर वो हर साल पिछले 20 साल तो इलेक्शन पे होंगे ने प्रिजाइडिंग ऑफिसर है अपने ना इलेक्शन चाहती है जो भी ज आती है ना सारे ना पहले उन्होंने पूछना किन्ने देसी आए सन पाकिस्तानी उन्होंने वोट पाया सी तो लिस्ट के 400-500 बंदा रजिस्टर होंगे तो 3 या 4 है और ईवन कि थोड़े जे बंगालिया ने हम पार्टीसपेट करना शुरू किया है
ਜਾਂ ਸਿੱਖ ਨੇ ਆਪਣੇ ਉਹ ਆਉਂਦੇ ਨੇ, ਉਹ ਦੋ ਵੀ ਆਉਣ ਤਾਂ ਦੂਰੋਂ ਲੱਭਦੇ ਨੇ ਸਿੱਖ ਨੇ, ਕਿਉਂ ਪੱਗਾਂ ਪਾਈ ਦੀਆਂ ਨੇ ਉਹਨਾਂ ਨੇ। ਅਤੇ ਅਸਾਂ ਨਾ ਲੋਕਲ ਆਪਣੇ ਨਾ ਸਕੂਲ ਦੇ ਜਿਹੜਾ ਨਾ ਇਲੈਕਸ਼ਨ ਉਹਦੇ 'ਚ ਪਾਰਟੀਸਪੇਟ ਕਰਨਾ, ਸਾਡੀ ਜ਼ੀਰੋ ਸੇਵ ਹੈ ਉਹ, ਥੈਂਕਸ ਟੂ ਬੰਗਲਾਦੇਸ਼ੀ ਪੀਪਲ ਹੈ, ਉਹ ਪਾਰਟੀਸਪੇਟ ਕਰਦੇ ਨੇ। ਉਹਨਾਂ ਨੇ ਸਕੂਲਾਂ ਦੇ ਵਿੱਚ ਜਿਹੜਾ ਨਾ ਹਲਾਲ ਜਿਹੜਾ ਨਾ ਉਹ ਲੰਚ ਵੀ ਲਵਾ ਲਿਆ ਹੈ, ਉਹਨਾਂ ਦੀ ਵਜ੍ਹਾ ਨਾਲ ਸਾਨੂੰ ਵੀ ਫਾਇਦਾ ਹੋ ਗਿਆ ਹੈ, ਅਤੇ ਉਹ ਜ਼ੀਰੋ ਸਾਡੀ ਉੱਥੇ ਪਾਰਟੀਸਪੇਸ਼ਨ ਹੈ। ਫਿਰ ਜਿੱਥੇ ਤੱਕ ਤੁਸੀਂ ਸਿਆਸਤ ਦੇ ਵਿੱਚ ਆ ਜਾਓ, ਬੜੀਆਂ ਰੰਗਬਾਜ਼ੀਆਂ ਕਰਾਂਗੇ ਅਸੀਂ, ਜਾਵਾਂਗੇ ਆਵਾਂਗੇ ਹੈ। ਅਕਸਰ ਉਹ ਜਿਹੜੇ ਕਾਂਗਰਸਮੈਨ ਸੈਨੇਟਰ ਵੀ ਨੇ ਨਾ, ਉਹ ਸਾਡੇ ਜਿਹੜੇ ਵੱਡ ਵਡੇਰੇ ਨੇ ਅਤੇ ਆਫਿਸ ਆਵਰ ਸਾਹਿਬ ਉਹਨੂੰ ਕਹਿੰਦੇ ਹੁੰਦੇ ਸਨ, ਉਹ ਵਿਚਾਰਿਆਂ ਨੇ ਬੜੀ ਕੋਸ਼ਿਸ਼ ਕੀਤੀ ਕਮਿਊਨਿਟੀ ਨੂੰ, ਜਿੰਨੀ ਦੇਰ ਤੱਕ ਇੱਥੇ ਰਹੇ ਨੇ ਅੱਲਾਹ ਤਾਲਾ ਉਹਨੂੰ ਸੇਧ ਦੇ, ਹੁਣ ਪਾਕਿਸਤਾਨ 'ਚ ਨੇ, ਉਹਨਾਂ ਨੂੰ ਕਮਿਊਨਿਟੀ ਨੂੰ ਅੱਗੇ ਲੈ ਕੇ ਜਾਣ ਦੀ, ਅਤੇ ਉਹ ਲੈ ਕੇ ਜਾਂਦੇ ਹੁੰਦੇ। ਅਤੇ ਉਦੋਂ ਉਹਨਾਂ ਨੂੰ ਕਹਿੰਦੇ ਨੇ ਕਿ ਆਫਿਸ ਵੋਟ ਵੇਖ ਤੂੰ ਇੰਨੇ, ਕਹਿੰਦੇ ਕਿ 50,000 ਦੀ ਉੱਥੇ ਗੈਦਰਿੰਗ ਹੋਈ ਹੈ, 60,000 ਦੀ ਵੋਟ 400 ਬੰਦੇ ਨੇ ਨਹੀਂ ਪਾਇਆ, ਅਤੇ ਵੋਟ ਕਾਊਂਟ ਹੁੰਦਾ ਅਤੇ ਵੋਟ ਇੱਥੇ ਵੀ ਨਹੀਂ ਪਾਉਂਦੇ ਦੇਸੀ, ਉਹ ਅਗੇਨ ਕਹਿੰਦੇ ਸਾਨੂੰ ਕੀ ਫਾਇਦਾ, ਅਸੀਂ ਦਿਹਾੜੀ ਲਾਈਏ, ਸਾਨੂੰ ਇਹਨਾਂ ਨੇ ਕੀ ਦੇਣਾ। ਫਿਰ ਗੱਲਾਂ ਕਰਦੇ ਨੇ ਯਹੂਦੀਆਂ ਨੂੰ, ਹੁਣ ਤੁਸੀਂ ਯਹੂਦੀਆਂ ਦੀ ਦੇ ਮਾਮਲੇ 'ਚ ਤੁਸੀਂ ਸਾਡੀ ਦੇਸੀਆਂ ਦੀ ਹਿਪੋਕ੍ਰੇਸੀ 'ਤੇ ਆ ਜਾਓ। ਮੈਂ ਇੱਥੇ ਯਹੂਦੀਆਂ ਨੂੰ ਡਿਫੈਂਡ ਨਹੀਂ ਪਿਆ ਕਰਦਾ ਹੈ, ਪਰ ਹਰ ਦੇਸੀ ਜਿਹੜਾ ਨਾ ਯਹੂਦੀ ਦੇ ਮਹੱਲੇ 'ਚ ਮਕਾਨ ਲੈਣਾ ਚਾਹੁੰਦਾ, ਹਰ ਦੇਸੀ ਜਿਹੜਾ ਨਾ ਯਹੂਦੀ ਦੇ ਕੋਲ ਕੰਮ ਕਰਨਾ ਚਾਹੁੰਦਾ, ਕਿਉਂਕਿ ਉਹ ਪੀਸਫੁੱਲ ਲੋਕ ਨੇ, ਕਿਸੇ ਨੂੰ ਤੰਗ ਨਹੀਂ ਕਰਦੇ। ਉਹਨਾਂ ਦੇ ਘਰਾਂ 'ਚ ਕੋਈ ਮਿਊਜ਼ਿਕ ਦੀ ਆਵਾਜ਼ ਨਹੀਂ ਆਉਂਦੀ, ਲੇਟ ਨਾਈਟ ਗੱਡੀਆਂ ਨਹੀਂ ਆਉਂਦੀਆਂ, ਡਿਸਿਪਲਨ ਲੋਕ ਨੇ। ਅਤੇ ਅਸੀਂ ਫਿਰ ਜਦੋਂ ਇਲੈਕਸ਼ਨ 'ਚ ਹਿੱਸਾ ਲੈਣ ਦਾ ਮੌਕਾ ਆਉਂਦਾ ਅਤੇ ਜਦੋਂ ਫੰਡ ਰੇਜ਼ਿੰਗ ਹੁੰਦੀ ਹੈ ਅਤੇ ਸਾਰੇ ਬੰਦੇ ਫੋਨ ਬੰਦ ਕਰਦੇ ਛੁੱਪ ਜਾਂਦੇ ਨੇ, ਬੜੇ ਵੀ ਜਿਹੜੀਆਂ ਤਸਵੀਰਾਂ ਖਿਚਾਉਂਦੇ ਨੇ ਨਾ ਅਮੈਰੀਕਨ ਪੋਲੀਟੀਸ਼ਨ ਨਾਲ, ਉਹ ਨਾਲ ਖਲੋ ਕੇ 100, 200, 400 ਦੇ ਦਿੱਤਾ। ਉਹਦੇ ਵਰਸਿਸ ਆਪਣੇ ਨਾਲ ਜਿਹੜੇ ਯਹੂਦੀ ਨੇ ਨਾ ਉਹ ਬਿਗ ਟਾਈਮ ਡੋਨੇਸ਼ਨ ਦਿੰਦੇ ਨੇ, ਹਾਲਾਂਕਿ ਸਾਡੇ ਨਾਲ ਮਨਾਰਟੀ 'ਚ ਨੇ ਤਾਦਾਦ 'ਚ ਇੱਥੇ, ਪਰ ਸਾਡੇ ਜਿਹੜਾ ਨਾ ਕਹਿ ਲਓ ਜਿਸ ਤਰ੍ਹਾਂ ਕਿਹਾ ਜਾਂਦਾ ਸੀ ਨਾ ਪਹਿਲਾਂ ਇਸਲਾਮ 'ਚ ਕਿ ਇੱਕ ਮੁਸਲਮਾਨ 1,000 ਕਾਫਰ ਦੇ ਬਰਾਬਰ ਹੈ, ਹੁਣ ਉਹਦਾ ਉਲਟ ਹੋ ਗਿਆ। ਇੱਥੇ 1,000 ਦੇਸੀ ਹੈ ਨਾ ਅਤੇ ਇੱਕ ਯਹੂਦੀ ਹੈ, ਮੀਨਿੰਗ ਟਰਾਂਸਲੇਸ਼ਨ ਉਹਦੀ ਇਹ ਵੇ ਕਿ ਜਿਹੜਾ 1,000 ਦੇਸੀਆਂ ਨੇ ਫੰਡ ਇਕੱਠਾ ਕਰਕੇ ਅਮੈਰੀਕਨ ਪੋਲੀਟਿਕਸ ਨੂੰ ਚੰਦਾ ਦੇਣਾ ਨਾ, ਉਨਾ ਹੀ ਇਕੱਲੇ ਯਹੂਦੀ ਨੇ ਦੇ ਦੇਣਾ, ਉਸ ਤੋਂ ਜ਼ਿਆਦਾ ਦੇਣਾ, ਅਤੇ 1,000 ਬੰਦਿਆਂ ਦੀ ਗੱਲ ਨਹੀਂ ਸੁਣੀ ਜਾਣੀ ਅਤੇ ਇੱਕ ਬੰਦੇ ਦੀ ਸੁਣੀ ਜਾਣੀ ਹੈ। ਦੈਟਸ ਵਾਏ ਦੇਖੋ ਇਸਰਾਈਲ ਦਾ ਅਤੇ ਫਲਸਤੀਨੀਆਂ ਦਾ ਕੌਨਫਲਿਕਟ ਹੈ ਨਾ, ਇਹਦੇ 'ਚ ਜਿਹੜਾ ਨਾ ਇਹਨਾਂ ਨੂੰ ਸਟਰੈਟਜੀ ਚੇਂਜ ਕਰਨੀ ਪੈਣੀ ਹੈ। ਬਾਈਕਾਟ ਕਰਨ ਨਾਲ ਕੁਝ ਨਹੀਂ ਹੁੰਦਾ, ਉਹ ਇੰਝ ਹੀ ਹੈ ਕਿ ਪਾਕਿਸਤਾਨ ਇੱਕ ਸ਼ਹਿਰ ਹੀ ਹੈ, ਵਿਚਾਰਾ ਉਹ ਆਪਣੇ ਨਾਲ ਟਾਂਗਾ ਚਲਾਉਂਦਾ ਅਤੇ ਉਹ ਕਹਿੰਦਾ ਮੈਂ PA ਦਾ ਬਾਈਕਾਟ ਕਰ ਦਿੱਤਾ ਅਤੇ ਮੈਂ ਅੱਜ ਤੋਂ ਬਾਅਦ PA 'ਚ ਨਹੀਂ ਪੈਣਾ। ਓਏ ਤੂੰ ਤਾਂ ਕਦੀ ਵੀ ਨਹੀਂ ਸੀ ਪੈਣਾ। ਇਸੇ ਤਰ੍ਹਾਂ ਅਸੀਂ ਮੁਸਲਮਾਨ ਹਾਂ, ਮੈਕਡੋਨਲਡ ਦਾ ਬਾਈਕਾਟ ਕਰ ਦਿਓ, ਸਟਾਰਬਕਸ ਦਾ ਬਾਈਕਾਟ ਕਰ ਦਿਓ, ਉਹ ਉਹਨਾਂ ਨੂੰ ਕੀ ਫਰਕ ਪੈਂਦਾ, ਉਹਨਾਂ ਨੂੰ ਕੋਈ ਇਸ਼ੂ ਨਹੀਂ ਹੈਗਾ। ਉਹ ਰਜਿਸਟਰਡ ਕੰਪਨੀਆਂ ਨੇ, ਜਿਹੜਾ ਉਹਨਾਂ ਦਾ ਲਾਸ ਹੁੰਦਾ ਉਹਨਾਂ ਟੈਕਸ ਨਹੀਂ ਪੇ ਕਰਦੇ। ਔਰ ਉਹਦਾ ਫਾਇਰਬੈਕ ਕੀ ਹੈ, ਜਿਹੜੇ ਬੱਚੇ ਸਾਡੇ ਇੱਥੇ ਸਕੂਲਾਂ 'ਚ ਪੜ੍ਹਦੇ ਨੇ ਔਰ ਜਿਹਨਾਂ ਨੂੰ ਅੱਗੇ, ਕਿਉਂਕਿ 80% ਜਿਹੜੇ ਨਾ ਯਹੂਦੀਆਂ ਦੀਆਂ ਆਪਣੇ ਨਾ ਕੰਪਨੀਆਂ ਨੇ, ਉਹਨਾਂ ਕੋਲ ਜਾਬਾਂ ਨੇ, ਉਹ ਤੁਹਾਨੂੰ ਜਵਾਬ ਹੀ ਨਹੀਂ ਦਿੰਦੇ। ਹੁਣ ਜਿਸ ਤਰ੍ਹਾਂ ਹੁਣ ਪ੍ਰੋਟੈਸਟ ਹੋਇਆ ਨਾ, ਅਤੇ ਬਿੰਗਹੈਮਟਨ ਯੂਨੀਵਰਸਿਟੀ 'ਚ ਮੇਰੀ ਬੇਟੀ ਪੜ੍ਹਦੀ ਹੈ, ਅਤੇ ਉੱਥੇ ਉਹ ਆਪਣੇ ਨਾ ਉਹਨਾਂ ਨੇ ਪ੍ਰੈਸ ਰਿਲੀਜ਼ ਆਇਆ, ਉਹਨਾਂ ਨੇ ਕਿਹਾ ਜਿਹੜੇ ਬੱਚਿਆਂ ਨੇ ਸਟੂਡੈਂਟ ਨੇ ਪ੍ਰੋਟੈਸਟ ਕੀਤਾ ਨਾ, ਉਹਨਾਂ ਦਾ ਡਾਟਾ ਸ਼ੇਅਰ ਕਰੋ ਅਤੇ ਮੇਕ ਸ਼ੋਰ ਕਰੋ ਕਿ ਜਿਹੜੀਆਂ ਆਪਣੇ ਅਸੀਂ ਕੰਪਨੀਆਂ ਨੂੰ ਭੇਜੀਏ ਨਾ, ਉਹ ਕੰਪਨੀਆਂ ਦੇ ਜਿਹੜੇ ਇੱਥੇ ਆਫਿਸ ਨੇ ਨਾ ਉੱਥੇ ਉਹਨਾਂ ਨੂੰ ਜਾ ਮਿਲੇ ਨਾ ਕਿਧਰੇ ਓਵਰਸੀਜ਼ 'ਚ ਮਿਲੇ। ਲਓ ਫਲਸਤੀਨ ਕਿਤੇ ਤਾਂ ਡੱਕੇ ਇੱਥੇ ਲੱਗ ਗਏ ਨੇ ਹੈ। ਉਹਦੇ ਹਰ ਸਾਨੂੰ ਆਪਣਾ ਰੋਲ ਜਿਹੜਾ ਨਾ ਇੰਡੀਆ ਹਰ ਅਪਣਾਉਣਾ ਚਾਹੀਦਾ ਕਿ ਤੁਸੀਂ ਆਪਣੀ ਇੰਨੀ ਕੁ ਪ੍ਰੋਗਰੈਸ ਕਰੋ ਕਿ ਲੋਕ ਮਜਬੂਰ ਹੋ ਜਾਣ ਤੁਹਾਡੇ ਤੋਂ ਬਗੈਰ ਚੱਲ ਨਾ ਸਕਣ, ਤੁਹਾਡੇ ਨਾਲ ਬਿਜ਼ਨਸ ਕਰਨ। ਜਦੋਂ ਬਿਜ਼ਨਸ ਕਰਨਗੇ, ਬਿਜ਼ਨਸ ਕਰੋਗੇ, ਤੁਹਾਡੇ ਕੋਲ ਬਿਜ਼ਨਸ ਅਪਰਚੁਨਿਟੀ ਹੈ ਇੰਡੀਆ, ਅਤੇ ਤਾਂ ਲੋਕ ਤੁਹਾਡੇ ਨਾਲ ਨੈਗੋਸ਼ੀਏਟ ਕਰਨਗੇ। ਅਤੇ ਜਿਹੜੀ ਸਾਡੀ ਦੇਸੀ ਕਮਿਊਨਿਟੀ ਹੈ ਨਾ, ਉਹਨੂੰ ਮੇਰੇ ਖਿਆਲ ਨਾਲ ਨਾ ਜਿਹੜੇ ਅਫਰੀਕਨ ਅਮੈਰੀਕਨ ਜਿਹੜੇ ਜਿਹਨਾਂ ਨੂੰ ਅਸੀਂ ਆਪਣੇ ਨਾ ਬਲੈਕ ਕਹਿੰਦੇ ਹਾਂ, ਉਹਨਾਂ ਦੇ ਨਾਲ ਅਲਾਇੰਸ ਕਰਨੀ ਚਾਹੀਦੀ ਹੈ। ਉਹਨਾਂ ਦੇ ਲੀਡਰ ਵੈਰੀ ਆਊਟ ਸਪੋਕਨ ਨੇ, ਉਹ ਅੰਗਰੇਜ਼ੀ ਵੀ ਸਹੀ ਬੋਲਦੇ ਨੇ, ਉਹ ਦਲੇਰ ਵੀ ਨੇ। ਉਹਦੀ ਮਿਸਾਲ ਇੱਕ ਰੈਵਰਨ ਸ਼ਾਰਪ ਨੇ, ਜਦੋਂ ਮੈਂ ਆਇਆ ਸੀ ਨਾ ਅਤੇ ਛੋਟਾ ਜਿਹਾ ਚਰਚ ਦਾ ਲੀਡਰ ਹੁੰਦਾ ਸੀ ਕਮਿਊਨਿਟੀ ਦਾ, ਪਰ ਉਹਨੇ ਅਖਬਾਰ 'ਚ ਪੜ੍ਹਨਾ ਕਿ ਕਿੱਥੇ ਕਾਲਿਆਂ ਨਾਲ ਕੋਈ ਇਸ਼ੂ ਬਣਿਆ ਜਾਂ ਤਾਂ ਕੀਤਾ, ਉਹ ਇਕੱਲਾ ਹੀ ਚਲਾ ਗਿਆ ਉੱਥੇ ਹੈ, ਉਹ ਇਕੱਲਾ ਹੀ ਚਲਾ ਗਿਆ, ਪ੍ਰੋਟੈਸਟ ਕੀਤਾ ਉਹਨੇ ਹੈ। ਅਤੇ ਅੱਜ ਉਹ NBC 'ਤੇ ਬਹਿ ਕੇ ਨਾ ਮੇਨ ਸਟ੍ਰੀਮ ਪੋਲੀਟਿਕਸ ਦੇ ਉੱਤੇ ਅਨਾਲਿਸਿਸ ਦਿੰਦਾ ਆਪਣੇ ਨਾਲ, ਅਤੇ ਸਾਨੂੰ ਉਹਨਾਂ ਨਾਲ ਮਿਲਣਾ ਚਾਹੀਦਾ।
ਉਹ ਵੀ ਮਿਨਾਰਟੀ ਨੇ ਅਤੇ ਉਹ ਉਹਨਾਂ ਦੀ ਜਿੱਥੇ ਉਹਨਾਂ ਦੇ ਇਸ਼ੂ ਨੇ ਅਸੀਂ ਉਹਨਾਂ ਦੇ ਇਸ਼ੂ ਦੇ ਨਾਲ ਖਲੋਈਏ ਅਤੇ ਉਹ ਸਾਡੇ ਇਸ਼ੂ ਦੇ ਨਾਲ ਖਲੋਣ ਅਤੇ ਇਕੱਲਿਆਂ ਇਕੱਲਿਆਂ ਕੁਝ ਵੀ ਨਹੀਂ ਹੋਣਾ ਅਤੇ ਕੀ ਮੈਂ ਕਹਿ ਸਕਣਾ ਪਰ ਜਿਹੜੀ ਨਾ ਸਾਡੀ ਡਾਇਰੈਕਸ਼ਨ ਟੋਟਲੀ ਆਪੋਜ਼ਿਟ ਹੈ ਇਸ 200 ਸਾਲ ਵੀ ਤੁਸੀਂ ਬਾਈਕਾਟ ਕਰਦੇ ਰਹੋ ਕੁਝ ਨਹੀਂ ਹੋਣਾ ਇਹਨਾਂ 'ਤੇ ਜੂੰ ਵੀ ਨਹੀਂ ਰਿੰਗਣੇ ਉਹ ਮਿਸਾਲ ਜ਼ਿਹਨ 'ਚ ਰੱਖੋ ਇੱਕ ਜਿਹੜਾ ਨਾ ਟਾਂਗਾ ਚਲਾਉਣ ਵਾਲਾ ਕਹਿੰਦਾ ਅੱਜ ਤੋਂ PA ਦਾ ਬਾਈਕਾਟ ਹੈ ਆਪਣੇ ਨਾ ਮੈਂ ਜਹਾਜ਼ 'ਚ ਨਹੀਂ ਬਹਿਣਾ ਅਤੇ ਅਸੀਂ ਇਹ ਟਾਂਗੇ ਵਾਲੇ ਹਾਂ ਕਾਨਵੀ ਵਾਈਜ਼ ਅਤੇ ਬਹੁਤ ਜ਼ਿਆਦਾ ਵੱਡੇ ਨੇ ਅਤੇ ਮੈਂ ਸਾਡੇ ਵਾਈਲਡ ਲਾਈਫ ਇਹ ਮੇਰੇ ਰਹਿੰਦੇ ਹੋਇਆ ਇੱਕ ਦਫਾ ਮੇਰਾ ਖਿਆਲ ਚਾਂਸ ਆਇਆ ਜਦੋਂ ਸੀਰੀਅਸਲੀ ਲੱਗਦਾ ਸੀ ਕਿ ਫਲਸਤੀਨ ਦੀ ਰਿਆਸਤ ਬਣ ਸਕਦੀ ਸੀ ਜਦੋਂ ਬਿਲ ਕਲਿੰਟਨ ਨੇ ਹੱਥ ਜੋੜੀ ਕਹੀ ਰਹੀ ਯਾਸਰਫਾਤ ਦੀ ਅਤੇ ਸ਼ਮੂਨ ਪੈਰਸ ਦੀ ਅਤੇ ਉਸ ਵੇਲੇ ਉਹਨਾਂ ਨੇ ਕਿਹਾ ਸੀ ਵੰਡ ਕੇ ਰਹਿ ਲਓ ਉਸ ਵੇਲੇ ਮੌਕਾ ਬਣ ਸਕਦਾ ਸੀ ਬਿਲ ਕਲਿੰਟਨ 'ਚ ਖੂਬੀ ਹੈ ਸੀ ਉਹਨੇ ਦੇਖੋ ਉਹਨੇ ਬੋਸਨੀਆ ਨੂੰ ਆਜ਼ਾਦ ਕਰਾਉਣ 'ਚ ਵੀ ਉਹਦਾ ਬੜਾ ਰੋਲ ਸੀ ਹਾਲਾਂਕਿ ਉਹਨੂੰ ਯੂਨਾਈਟਿਡ ਨੇਸ਼ਨ ਨੇ ਨਹੀਂ ਸੀ ਇਜਾਜ਼ਤ ਦਿੱਤੀ ਉਹਨੇ ਨੇਟੋ ਕੋਲ ਅਪਰੂਵਲ ਲੈ ਕੇ ਨਾ ਅਤੇ ਮੁਸਲਮਾਨਾਂ ਨੂੰ ਬਿਗ ਫੇਵਰ ਦਿੱਤੀ ਯੂਰਪ ਦੇ ਵਿੱਚ ਮੁਸਲਮਾਨ ਮੁਲਕ ਬਣਵਾ ਦਿੱਤਾ ਇੱਥੇ ਆਇਰਲੈਂਡ ਦਾ ਇਸ਼ੂ ਸੀ ਹਜ਼ਾਰ ਸਾਲ ਤੋਂ ਲੜਾਈ ਸੀ ਆਪਣੇ ਆਇਰਿਸ਼ਾਂ ਦੀ ਅਤੇ ਜਿਮੀ ਆਦਮ ਨੂੰ ਬੁਲਾ ਕੇ ਇੱਥੇ ਅਤੇ ਉਹਨੇ ਆਪਣੇ ਨਾਲ ਹੱਥ ਜੋੜੀ ਕਰਾ ਦਿੱਤੀ ਅਤੇ ਅੱਜ ਆਇਰਲੈਂਡ 'ਚ ਬਰਤਾਨੀਆ 'ਚ ਇਹਨਾਂ ਨਾਲ ਪੀਸ ਹੈ ਅਤੇ ਕੋਈ ਵੀ ਜਿਹੜੀ ਨਾ ਕਾਨਫਲਿਕਟ ਜੰਗਾਂ ਨਾਲ ਨਹੀਂ ਜਿੱਤਿਆ ਜਾਂਦਾ ਇਹ ਆਪਣੇ ਨਾਲ ਰੈਜ਼ੋਲਿਊਸ਼ਨ ਨਾਲ ਜਿੱਤਿਆ ਜਾਂਦਾ ਅਤੇ ਸਿਆਣੇ ਬਣ ਕੇ ਅਤੇ ਇੱਕ ਟੇਬਲ 'ਤੇ ਬਹਿ ਕੇ ਕਰੋ ਉਹ ਅਤੇ ਆਪਣੇ ਨਾਲ ਪਾਕਿਸਤਾਨ ਦਾ ਸੋਚੋ ਲੋਕ ਡਿਜ਼ਰਵ ਕਰਦੇ ਨੇ ਉੱਥੇ ਰਹਿਣ ਵਾਲੇ ਵੀ ਬੰਦੇ ਜਿਸ ਤਰ੍ਹਾਂ ਅਮਰੀਕਾ ਜਾ ਕੇ ਸਾਨੂੰ ਓਪਰਚੁਨਿਟੀਆਂ ਮਿਲੀਆਂ ਨੇ ਉਹਨਾਂ ਨੂੰ ਵੀ ਉੱਥੇ ਮਿਲਣੀਆਂ ਚਾਹੀਦੀਆਂ ਉਹ ਵੀ ਸੇਮ ਇਨਸਾਨ ਨੇ ਉਹਨਾਂ ਦੀ ਵੀ ਸੇਮ ਡਰੀਮ ਹੈ ਅਤੇ ਖੁਦਾ ਦੇ ਵਾਸਤੇ ਜਿਹੜੇ ਜ਼ਾਤੀ ਇਖਤਲਾਫਾਤ ਨੂੰ ਖਤਮ ਕਰਕੇ ਨਾ ਪਾਕਿਸਤਾਨ ਦਾ ਸੋਚੋ ਅਤੇ ਉਦੋਂ ਤੱਕ ਅੱਲਾ ਹੀ ਹਾਫਿਜ਼ ਜੇ ਕੋਈ ਗੱਲਾਂ ਬੁਰੀਆਂ ਲੱਗੀਆਂ ਨੇ ਤਾਂ ਮੈਂ ਮਾਜ਼ਰਤ ਖਾਵਾਂ ਇਹ ਮੇਰੀ ਜ਼ਾਤੀ ਓਪੀਨੀਅਨ ਹੈ ਅਤੇ ਆਈ ਬਿਲੀਵ ਕਿ ਜਿਹਦਾ ਮੈਨੂੰ ਕਹਿਣ ਦਾ ਪੂਰਾ ਹੱਕ ਹੈ ਤੁਸੀਂ ਡਿਸਐਗਰੀ ਕਰ ਸਕਦੇ ਹੋ ਉਦੋਂ ਤੱਕ ਖੁਦਾ ਹਾਫਿਜ਼ ਪਾਕਿਸਤਾਨ ਜ਼ਿੰਦਾਬਾਦ ਸਿਆਲਕੋਟ ਜ਼ਿੰਦਾਬਾਦ ਪਾਕ ਅਮੈਰੀਕਨ ਦੋਸਤੀ ਜ਼ਿੰਦਾਬਾਦ।